ਹੇ ਗਾਇਸ, ਦਿਸ ਆਰ ਰਸਨ ਗੁਰੀ। ਗਾਇਸ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? ਤੇ ਕਿੱਦਾਂ ਲੱਗੀ ਫਿਰ ਨਵੀਂ ਅਪਡੇਟ, ਤੇ ਕਿੱਦਾਂ ਲੱਗਿਆ ਫਿਰ ਗੁਰੀ ਵੀਰੇ ਦੇ ਨਵੇਂ ਗਾਣੇ ਦਾ ਪੋਸਟਰ? ਮੈਂ ਤੁਹਾਨੂੰ ਪਹਿਲੀ ਕਿਹਾ ਸੀ ਯਾਰ, ਮੈਨੂੰ ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ ਲੱਗਦਾ ਕਿ ਗੁਰੀ ਵੀਰਾ ਆਪਣਾ ਕੋਈ ਨਵਾਂ ਗਾਣਾ ਹੀ ਸਾਡੇ ਨਾਲ ਸ਼ੇਅਰ ਕਰੂਗਾ। ਤੇ ਹੁਣ ਗੁਰੀ ਵੀਰੇ ਦੀ ਨਵੀਂ ਜਿਹੜਾ ਨਾ ਜਰਨੀ ਸਟਾਰਟ ਹੋ ਚੁੱਕੀ ਆ, ਤੇ ਤੁਸੀਂ ਸਾਰਿਆਂ ਨੇ ਗੁਰੀ ਵੀਰੇ ਦੇ ਨਵੇਂ ਗਾਣੇ ਦਾ ਪੋਸਟਰ ਵੀ ਦੇਖ ਲਿਆ। ਉਹਨਾਂ ਗਾਣੇ ਦਾ ਨਾਮ ਹੈਗਾ ਲੈਗਸੀ, ਤੇ ਗਾਣਾ ਰਿਲੀਜ਼ ਹੋਣ ਜਾ ਰਿਹਾ 24 ਸਪਤੰਬਰ ਨੂੰ। 24 ਸਪਤੰਬਰ ਨੂੰ ਇਹ ਗਾਣਾ ਰਿਲੀਜ਼ ਹੋਏਗਾ ਸਪੀਡ ਰੈਕਰਡਸ ਤੇ, ਰਿਕਾਰਡ ਤੇ, ਠੀਕ ਆ ਨਾ। ਗੁਰੀ ਵੀਰੇ ਨੇ ਮਤਲਬ ਕਿ ਜਿਹੜਾ ਨਾ ਚੈਨਲ ਵੀ ਬਦਲ ਲਿਆ ਹੋਇਆ, ਇਹ ਗਾਣਾ ਆਪਾਂ ਨੂੰ ਗੀਤ MP3 ਤੇ ਨਹੀਂ ਦੇਖਣ ਨੂੰ ਮਿਲਣ ਵਾਲਾ। ਹੋ ਸਕਦਾ ਗੁਰੀ ਵੀਰੇ ਦੇ ਜੋ ਕਰੀਅਰ ਦੇ 5 ਸਾਲ ਦਾ ਕੰਟਰੈਕਟ ਹੈਗਾ ਸੀ ਉਹ ਕੰਪਲੀਟ ਹੋ ਗਿਆ ਹੋਣਾ, ਠੀਕ ਆ ਨਾ। ਅਤੇ ਹੁਣ ਜਿਹੜਾ ਨਾ ਗੁਰੀ ਵੀਰੇ ਇੱਕ ਨਵੀਂ ਜਿਹੜਾ ਨਾ ਜਰਨੀ ਸਟਾਰਟ ਕਰ ਲਈ ਆ, ਠੀਕ ਆ ਨਾ। ਅਤੇ ਹੁਣ ਬੈਕ ਟੂ ਬੈਕ ਮੇ ਵੀ ਕਿ ਆਪਾਂ ਨੂੰ ਗੁਰੀ ਵੀਰੇ ਦੇ ਨਵੇਂ ਨਵੇਂ ਗਾਣੇ, ਠੀਕ ਆ ਨਾ, ਨਵੀਂ ਨਵੀਂ ਵਾਈਬਸ ਵਾਲੇ ਗਾਣੇ, ਠੀਕ ਆ ਨਾ, ਨਵੀਂ ਨਵੀਂ ਵੀਡੀਓਜ਼, ਨਵੇਂ ਨਵੇਂ ਗਾਣੇ, ਨਵੀਂ ਨਵੀਂ ਮੂਵੀਜ਼। ਅਤੇ ਆਪਾਂ ਸਾਰਿਆਂ ਨੂੰ ਜਿਸ ਮੂਵੀ ਦਾ ਸਭ ਤੋਂ ਜ਼ਿਆਦਾ ਵੇਟ ਹੈਗਾ, ਇੱਕ ਪਾਬਲੂ ਆ, ਪਾਬਲੂ ਮੂਵੀ ਆਏਗੀ ਗੀਤ MP3 ਵੱਲੋਂ ਹੀ, ਠੀਕ ਆ ਨਾ। ਅਤੇ Lover 2 ਵੀ ਗੀਤ MP3 ਵੱਲੋਂ ਹੀ ਆਉਣੀ ਆ, ਠੀਕ ਆ ਨਾ। ਅਤੇ ਇਸ ਤੋਂ ਹਟ ਕੇ ਜੋ ਮੂਵੀਜ਼ ਆਉਣਗੀਆਂ ਨਾ ਉਹ ਗੁਰੀ ਵੀਰੇ ਦੇ ਹੋ ਸਕਦਾ ਕਿ ਸਪੀਡ ਰੈਕਰਡਸ ਵੱਲੋਂ ਆਉਣ ਜਾਂ ਹੋਰ ਕਿਸੇ ਵੱਡੇ ਪਲੇਟਫਾਰਮ ਤੋਂ ਆਉਣ ਨਾ। ਬਾਕੀ ਕੌਣ ਕੌਣ ਐਕਸਾਈਟਿਡ ਹੈਗਾ ਗੁਰੀ ਵੀਰੇ ਦੇ ਨਵੇਂ ਗਾਣੇ ਲਈ? ਕਾਫੀ ਟਾਈਮ ਬਾਅਦ ਆਪਾਂ ਨੂੰ ਗੁਰੀ ਵੀਰੇ ਦਾ ਕੋਈ ਨਵਾਂ ਗਾਣਾ ਦੇਖਣ ਨੂੰ ਮਿਲਣ ਵਾਲਾ, ਉਹ ਵੀ ਓਫੀਸ਼ੀਅਲ ਵੀਡੀਓ ਦੇ ਨਾਲ। ਇਸ ਗਾਣੇ ਦੇ ਵਿੱਚ ਫੀਚਰ ਕੀਤਾ ਹੈ ਸਿਮਰ ਕੌਰ ਨੇ, ਜਿਨ੍ਹਾਂ ਦੀ ਵੋਕਲ ਬਹੁਤ ਹੀ ਬਿਊਟੀਫੁੱਲ ਆ। ਅਤੇ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਹੈਗਾ ਮੈਂ ਇਸ ਗਾਣੇ ਲਈ, ਇਸ ਗਾਣੇ ਦੀ ਵੀਡੀਓ ਲਈ। ਕੌਣ ਕੌਣ ਐਕਸਾਈਟਿਡ ਹੈਗਾ ਮੇਰੇ ਵਾਂਗੂ ਹੀ, ਕਮੈਂਟ ਕਰਕੇ ਲਾਜ਼ਮੀ ਦੱਸੋ। ਅਤੇ ਨਵੀਂ ਨਵੀਂ ਅਪਡੇਟਸ ਲਈ ਭਰਾ ਦੇ ਚੈਨਲ ਸਬਸਕ੍ਰਾਈਬ ਕਰ ਲਵੋ। ਅਤੇ ਕੌਣ ਕੌਣ ਮੇਰੇ ਗਾਣੇ ਲਈ ਐਕਸਾਈਟਿਡ ਹੈਗਾ ਅਤੇ ਕੌਣ ਕੌਣ ਮੈਨੂੰ ਸਪੋਰਟ ਕਰੂਗਾ, ਕਮੈਂਟ ਕਰਕੇ ਲਾਜ਼ਮੀ ਦੱਸੋ। ਅਤੇ ਚੈਨਲ ਸਬਸਕ੍ਰਾਈਬ ਕਰ ਲਵੋ। ਥੈਂਕ ਯੂ ਸੋ ਮਚ।